ਆਈਐਲਸ ਦੀ ਮੈਂ ਲਿਸਨਿੰਗ ਸਾਰਿਆਂ ਨੂੰ ਪੜਾਉਣ ਲੱਗਿਆ ਤੇ ਆਈਐਲਸ ਲਿਸਨਿੰਗ ਆਨਲਾਈਨ ਕਲਾਸ ਤੁਹਾਨੂੰ ਮੈਂ ਇਹ ਚੀਜ਼ ਦੱਸਣੀ ਚਾਹੁੰਦਾ ਡੀਅਰ ਵਨ ਸਾਰਿਆਂ ਨੂੰ ਕਿ ਤੁਹਾਨੂੰ ਇਹ ਪਤਾ ਹੋਵੇ ਕਿ ਰਮਨ ਕਿਹੜੇ ਤਰੀਕੇ ਨਾਲ ਅਸੀਂ ਆਪਣਾ ਆਈਐਲਸ ਦਾ ਜੋ ਲਿਸਨਿੰਗ ਹੈ ਉਹਨੂੰ ਬੜਾ ਵਧੀਆ ਇੰਪਰੂਵ ਕਰ ਸਕਦੇ ਹਾਂ। ਮੈਂ ਤੁਹਾਨੂੰ ਇੱਕ ਐਕਟੀਵਿਟੀ ਦੇ ਥਰੂ ਚੈੱਕ ਕਰੂੰਗਾ ਕਿ ਤੁਹਾਡੀ ਲਿਸਨਿੰਗ ਕਿੰਨੀ ਕੁ ਵਧੀਆ ਹੈ। ਤੁਸੀਂ ਇਹ ਨੋਟ ਕਰਕੇ ਦੇਖਿਓ ਕਿ ਤੁਹਾਡੇ ਤੇ ਪ੍ਰੈਸ਼ਰ ਕਿੰਨਾ ਕੁ ਜ਼ਿਆਦਾ ਆਉਂਦਾ ਜਦੋਂ ਤੁਸੀਂ ਲਿਸਨਿੰਗ ਕਰੋਗੇ। ਤੁਸੀਂ ਬੜੇ ਇੰਟਰਸਟਿੰਗ ਤਰੀਕੇ ਨਾਲ ਅੱਜ ਤੱਕ ਬੜੇ ਵਾਰ ਲਿਸਨਿੰਗ ਕੀਤੀ ਹੋਗੀ, ਪਰ ਜਿਹੜੇ ਤਰੀਕੇ ਨਾਲ ਮੈਂ ਤੁਹਾਨੂੰ ਹੁਣ ਕਰਾਉਣ ਲੱਗਿਆ ਇਹ ਬੜਾ ਡਿਫਰੈਂਟ ਹੈ। ਤੇ ਸਭ ਤੋਂ ਚੰਗੀ ਗੱਲ ਹੈ ਕਿ ਆਨਲਾਈਨ ਕਲਾਸ ਦੇ ਵਿੱਚ ਮੈਂ ਤੁਹਾਨੂੰ ਸਾਰੇ ਮੋਡਿਊਲ ਪੜ੍ਹਾ ਦੇਣਾ ਹੁਣ। ਚਲੋ ਆਪਾਂ ਇੱਕ ਕੰਮ ਕਰਦੇ ਹਾਂ, ਤੁਸੀਂ ਨੋਟਬੁੱਕ ਕੱਢੋ ਤੇ ਸਾਰੇ ਬੱਚੇ 1 ਤੋਂ ਲੈ ਕੇ 18 ਨੰਬਰ ਲਿਖ ਲਓ। 1 2 3 4 ਐਵੇਂ ਕਰਕੇ ਨਾ 18 ਨੰਬਰ ਲਿਖ ਲਓ ਸਾਰੇ। ਤੁਹਾਨੂੰ 10 ਸੈਕਿੰਡ ਦੇ ਰਿਹਾ, ਜਲਦੀ ਲਿਖੋ ਪਲੀਜ਼। ਚਲੋ ਠੀਕ ਹੈ, ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ 18 ABC ਦੇ ਅੱਖਰ ਬੋਲੇਗਾ ਪਰ ਉਲਟੇ ਪੁਲਟੇ, ਮਤਲਬ ਐਵੇਂ ਬੋਲੇਗਾ ਜਿਵੇਂ ਪਹਿਲਾਂ ਜੇ ਫਿਰ ਐਕਸ ਫਿਰ ਪੀ ਫਿਰ ਆਰ, ਉਲਟੇ ਪੁਲਟੇ। ਤੇ ਤੁਸੀਂ ਇਹ ਦੇਖਿਓ ਕਿ ਤੁਸੀਂ 18 ਦੇ 18 ਅੱਖਰ ਲਿਖ ਸਕਦੇ ਹੋ। ਤੇ ਮੈਂ ਚਾਹੁੰਦਾ ਕਿ ਹਰੇਕ ਬੱਚਾ ਇਹ ਚ ਪਾਰਟਿਸਿਪੇਸ਼ਨ ਕਰੇ ਤੇ ਤੁਹਾਡੀ ਲਿਸਨਿੰਗ ਤੁਹਾਨੂੰ ਪਤਾ ਲੱਗੂ ਵੀ ਕਿਸ ਲੈਵਲ ਤੇ ਹੈ। ਤੇ ਆਪਾਂ ਸ਼ੁਰੂ ਕਰਨ ਲੱਗੇ ਆ, ਉਮੀਦ ਹੈ ਤੁਸੀਂ ਬੜਾ ਵਧੀਆ ਕਰੋਗੇ। ਠੀਕ ਹੈ, ਲਓ ਜੀ ਹਾਂ ਠੀਕ ਹੈ, ਹੁਣ ਸਟਾਰਟ ਕਰ ਰਹੇ ਜੀ। ਓਕੇ, ਸੋ ਬੀ ਰੈਡੀ एवरीवन। Listen to the following letters and write them down. T, I, F, H, J, K, O, M, R, L, W, Q, U, X, S, A, B, E, C. ਵਾਓ, So ਵੈਰੀ people ਗੁੱਡ। matters you. ਮਤਲਬ ਉਮੀਦ ਹੈ ਕਿ ਤੁਹਾਡੇ ਤੇ ਬੜਾ ਵਧੀਆ ਪ੍ਰੈਸ਼ਰ ਪਿਆ ਹੋਊਗਾ ਤੇ ਤੁਹਾਨੂੰ ਲੱਗਦਾ ਹੋਊਗਾ ਵੀ ਹਾਂ ਯਾਰ ਲਿਸਨਿੰਗ ਤਾਂ ਬੜੀ ਡਿਫਰੈਂਟ ਹੈਗੀ, ਪਰ ਹਾਂ ਕੋਈ ਚੱਕਰ ਨਹੀਂ ਮੈਂ ਹੈਗਾ। ਹੁਣ ਇੱਕ ਕੰਮ ਕਰੋ, ਤੁਹਾਨੂੰ ਮੈਂ ਇੱਕ ਛੋਟੀ ਜਿਹੀ ਹੋਰ ਚੀਜ਼ ਦੱਸਦਾ। ਤੁਸੀਂ ਕੀ ਕਰਨਾ ਹੈਗਾ, ਇਹ ਤਾਂ ਚਲੋ ਬਾਅਦ ਚੋਂ ਮੈਚ ਕਰਵਾ ਦੂੰਗਾ ਤੁਹਾਨੂੰ ਸਾਰਿਆਂ ਨੂੰ। ਠੀਕ ਹੈ, ਤੁਸੀਂ ਕੀ ਕਰੋ 1 ਤੋਂ ਲੈ ਕੇ 10 ਨੰਬਰ ਲਿਖੋ, ਜਲਦੀ ਲਿਖੋ। 1 ਤੋਂ ਲੈ ਕੇ 10 ਨੰਬਰ ਲਿਖੋ। ਇਹ ਨਾ ਐਬਰੀਵੇਸ਼ਨ ਬੋਲੂਗਾ। ਐਬਰੀਵੇਸ਼ਨ ਦਾ ਮਤਲਬ ਹੁੰਦਾ ਪਹਿਲਾਂ ਤਾਂ ਤੁਸੀਂ ਇੱਕ ਇੱਕ ਅੱਖਰ ਲਿਖਿਆ ਜਿਵੇਂ ਜੇ ਕੇ ਜੋ ਵੀ ਹੁੰਦਾ, ਤੁਹਾਨੂੰ 3 ਅੱਖਰ ਬੋਲੇ ਜਾਣਗੇ। 3 ਅੱਖਰ ਬੋਲੇ ਜਾਣਗੇ। ਫॉर ਐਗਜ਼ਾਮਪਲ ਜਿਵੇਂ MBD JXE ਐਵੇਂ। ਠੀਕ ਹੈ, ਮਤਲਬ ਆਪਾਂ 10 ਨੇ ਆਪਣੇ ਕੋਲੇ, ਇਹਨੂੰ ਐਬਰੀਵੇਸ਼ਨ ਕਹਿੰਦੇ ਨੇ, ਜਿਹ ਚ 3 ਅੱਖਰ ਹੋਣਗੇ। ਜਿਵੇਂ ਉਹ ਬੋਲੂਗਾ JDP MPK ਕੁਛ ਵੀ। ਠੀਕ ਹੈ, ਤਾਂ ਆਪਾਂ ਦੇਖਾਂਗੇ ਕਿ ਸਾਨੂੰ ਪਹਿਲਾਂ ਤਾਂ ਇੱਕ ਇੱਕ ਅੱਖਰ ਲਿਖਿਆ, ਜੇ ਅਸੀਂ 3 ਅੱਖਰ ਇਕੱਠੇ ਲਿਖਣੇ ਹੋਣਗੇ ਤਾਂ ਅਸੀਂ ਲਿਖ ਸਕਦੇ ਹਾਂ ਕਿ ਨਹੀਂ ਲਿਖ ਸਕਦੇ। ਤੇ your time starts now. abbreviations. Listen to these common abbreviations below. Do you know what each one stands for? 1. BBC. 2. SOS. 3. WHO. 4. TUC. 5. ECM. 6. SDP. 7. ECE. 8. EEC. 9. IBA. 10. LEA. ਓ ਵਾਹ, ਮਤਲਬ ਮੈਂ ਉਮੀਦ ਕਰ ਸਕਦਾ ਕਿ ਪ੍ਰੈਸ਼ਰ ਦਾ ਲੈਵਲ ਹੁਣ ਥੋੜਾ ਜਿਹਾ ਵੀਰ ਜੀ ਵਧਣਾ ਚਾਹੀਦਾ ਸੀ ਤੇ ਹੱਕ ਵੀ ਬਣਦਾ ਸੀਗਾ। ਠੀਕ ਹੈ, ਕੋਈ ਗੱਲ ਨਹੀਂ। ਹੁਣ ਇੱਕ ਅੱਖਰ ਤੋਂ ਅਸੀਂ ਆ ਗਏ 3 ਅੱਖਰਾਂ ਤੇ। ਟੈਨਸ਼ਨ ਨਾ ਲਓ ਵੀਰ ਜੀ, ਮੈਂ ਹੈਗਾ ਇੱਥੇ। ਚਲੋ ਆਪਾਂ ਇੱਕ ਲੈਵਲ ਨੂੰ ਅਪ ਕਰਦੇ ਹਾਂ। ਅਪ ਕਰਨ ਦਾ ਤੇ ਆਨਸਰ ਲਾਸਟ ਟਾਈਮ ਮੈਚ ਕਰਵਾਏ ਜਾਣਗੇ, ਡੋਂਟ ਵਰੀ। ਮੈਂ ਤੁਹਾਨੂੰ ਨੇਮ ਆਫ ਪਲੇਸਿਸ ਕਰਵਾਉਂਗਾ। ਨੇਮ ਆਫ ਪਲੇਸਿਸ ਦਾ ਮਤਲਬ ਹੈ ਜਦੋਂ ਆਪਾਂ ਨਾ ਲਿਸਨਿੰਗ ਕਰਦੇ ਹੁੰਦੇ ਆ ਵੀ ਤੂੰ ਕਿਹੜੀ ਜਗ੍ਹਾ ਤੋਂ ਹੈ, ਮੈਂ ਹੈਗਾ ਭਾਈ ਪਟਿਆਲੇ ਤੋਂ, ਫਿਰ ਉਹ ਸਪੈਲਿੰਗ ਬੋਲਦੇ ਨੇ PATIALA ਬੋਲਦੇ ਹੈ ਨਾ ਸਪੈਲਿੰਗ। ਮਤਲਬ ਬੜਾ ਸਾਫ਼ ਹੈ ਕਿ ਮੈਂ ਤੁਹਾਨੂੰ 20 ਪਲੇਸਿਸ ਦੇ ਨਾਮ ਬੋਲੂੰਗਾ, 20 ਜਗ੍ਹਾ ਦੇ ਨਾਮ।
ਤੇ ਤੁਸੀਂ ਸਭ ਤੋਂ ਪਹਿਲੀ ਗੱਲ ਇਹ ਦੇਖਿਓ ਕਿ ਤੁਹਾਡੀ ਜਿਹੜੀ ਮੁੰਡੀ ਹੈ ਨਾ ਇਹ ਉੱਪਰ ਹੀ ਨਹੀਂ ਉੱਠੂਗੀ ਕਿ ਐ ਹੋਊਗਾ ਵੀ ਮਿੱਤਰਾ ਜੇ ਇੱਕ ਵੀ ਅੱਖਰ ਇੱਧਰ ਉੱਧਰ ਹੋ ਗਿਆ ਨਾ ਤੇ ਮਰਨ ਹੋ ਜਾਏਗਾ। ਠੀਕ ਹੈ ਬਲਵਿੰਦਰ ਜੀ ਤਿਆਰ ਹੋ? ਚਲੋ ਖਿੱਚ ਕੇ ਠੀਕ ਹੈ ਪਤਾ ਲੱਗੇ ਵੀ ਰਮਨ ਤੇਰੀ ਆਨਲਾਈਨ ਕਲਾਸ ਦਾ ਕੀ ਲੈਵਲ ਹੈਗਾ। ਸਟਾਰਟ ਕਰਦੇ ਹਾਂ ਤਾਂ ਉਮੀਦ ਹੈ ਚੰਗਾ ਐਕਸਪੀਰੀਅੰਸ ਹੋਊਗਾ। ਠੀਕ ਆ 20 ਪਲੇਸਿਸ ਨੇਗੀਆਂ ਤੁਸੀਂ ਦੇਖਿਓ ਤੁਹਾਡਾ ਪ੍ਰੈਸ਼ਰ ਲੈਵਲ ਦੱਸਿਓ ਮੈਨੂੰ ਇਹ ਤੇ ਮੈਂ ਕਿਸੇ ਨੂੰ ਨਾ ਅਨਮਿਊਟ ਵੀ ਕਰੂੰਗਾ ਤੇ ਮੈਂ ਪੁੱਛੂੰਗਾ ਵੀ ਵੀਰ ਜੀ ਕਿਦਾਂ ਦਾ ਮਹਿਸੂਸ ਹੋਇਆ ਕਰਕੇ। ਠੀਕ ਹੈ ਤਿਆਰ ਹੋ ਜਾਓ 20 ਰਣਜੀਤ ਦੇਖਦੇ ਆ ਕੀ ਬਣਦਾ ਹੈਗਾ ਤੇ ਲਓ ਵੀਰ ਜੀ ਯੈਸ Names of places. Listen to the following places and write them down. Do you know where these places are in Britain? 1. Edinburgh. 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 2. Glasgow. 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 3. Aberdeen. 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 4. Dundee. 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 5. Cardiff. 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 6. Swansea. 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 7. Newport. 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 8. Belfast. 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 9. Manchester. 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 10. Leeds. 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 11. Sheffield. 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 12. Leicester. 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 13. Liverpool. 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 14. Birmingham. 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 15. Nottingham. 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 16. Coventry. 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 17. Bristol. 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 18. Bradford. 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 19. London. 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 20. Brighton. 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 2. ਵੀਰ ਜੀ ਕੀ ਹੋ ਗਿਆ ਚਲ ਕੋਈ ਨਾ ਆਪਾਂ ਦੇਖਦੇ ਹਾਂ ਕੀ ਹੋ ਗਿਆ ਤੇ ਤੁਹਾਡੇ ਚੋਂ ਮੈਂ ਕੀ ਕਹਿੰਦੇ ਹੁੰਦੇ ਆ ਰਣਜੀਤ ਭਾਈ ਕਰੋ ਅਨਮਿਊਟ ਤੁਸੀਂ ਮਤਲਬ ਕੀ ਫੀਲ ਸੀਗਾ ਜਦੋਂ ਚੱਲ ਰਿਹਾ ਸੀ ਹਾਂਜੀ ਭਾਈ ਕਿਵੇਂ ਹੋ ਠੀਕ ਹੋ ਹਾਂਜੀ ਹਾਂਜੀ ਵਧੀਆ ਮਤਲਬ ਰਣਜੀਤ ਭਾਈ ਕੀ ਪ੍ਰੈਸ਼ਰ ਹੈਗਾ ਸੀ ਜਾਂ ਕਿਵੇਂ ਪ੍ਰੈਸ਼ਰ ਹਾਂਜੀ ਹਾਂ ਬਹੁਤ ਸੀਗਾ ਮਤਲਬ ਕੀ ਲੱਗਦਾ ਸੀ ਕੀ ਮਹਿਸੂਸ ਸੀਗਾ ਐਕਚੁਅਲੀ ਸਰ ਇਸ ਚੀਜ਼ ਲਈ ਕੰਸੈਂਟਰੇਸ਼ਨ ਕਾਫੀ ਚਾਹੀਦੀ ਹੈ ਚਾਹੀਦੀ ਹੈ ਨਾ ਮਤਲਬ ਹਾਂਜੀ ਹਾਂਜੀ ਵਾਦੀ ਹੈ ਕੰਸੈਂਟਰੇਟ ਹੈ ਨਾ ਹਾਂਜੀ ਹਾਂਜੀ ਚਲੋ ਚੰਗੀ ਗੱਲ ਹੈ ਥੈਂਕ ਯੂ ਭਾਈ ਥੈਂਕ ਯੂ ਤੇ ਰਮਨ ਸਾਈਪਰਸ ਲਾਸਟ ਤੁਸੀਂ ਕੀ ਫੀਲ ਸੀਗਾ ਰਮਨ गुड इवनिंग सर ਗੁੱਡ ਈਵਨਿੰਗ ਜੀ ਹਾਂਜੀ सर बहुत ज्यादा कुछ भी नहीं पता लग रहा ਸੀ ਅੱਛਾ ਵੀ ਸਿਰੋਂ ਤਾਂ ਲੰਗਰ ਸਫਾਈ ਕਰਕੇ
ਹਾਂਜੀ ਸਰ ਪਤਾ ਕੀ ਆ ਸਰ ਸੁਣ ਰਹੇ ਸੀ ਜਦ ਤੱਕ ਲਿਖਦੇ ਸੀ ਨਾ ਗਾਂ ਇੱਕ ਦੋ ਵਰਡ ਮਿਸ ਹੋ ਜਾਂਦੇ ਸੀਗੇ ਜਦ ਤੱਕ ਮਤਲਬ ਕਰ ਗॉड ਚਲੋ ਥੈਂਕ ਯੂ ਸੋ ਮਚ ਕੋਈ ਨਾ ਚਲੋ ਮੈਂ ਤਾਂ ਕਹਿ ਰਿਹਾ ਥੋੜਾ ਜਿਹਾ ਲੈਵਲ ਆਪਾਂ ਵਧਾਨੇ ਆ ਸਾਰਿਆਂ ਦੇ ਆਨਸਰ ਵੀ ਮੈਚ ਕਰਾਂਗਾ ਲਾਸਟ ਇੱਕ ਚੀਜ਼ ਹੈ ਫਿਰ ਦੁਬਾਰਾ ਆਪਾਂ ਇਹਨੂੰ ਕੁਇਟ ਕਰ ਦਾਂਗੇ ਪੰਕਜ ਉਦਾਸ ਚਲੋ ਚਲਿਏ ਮੈਂ ਤੁਹਾਨੂੰ ਇਹ ਲੈਵਲ ਨਹੀਂ ਕਰਾਉਂਦਾ ਮੈਂ ਤੁਹਾਨੂੰ ਕਰਾਉਂਗਾ ਯਾਰ ਦਿਸ ਵਨ ਪਲੀਜ਼ ਹੁਣ ਤੱਕ ਆਪਣੀ ਜਗ੍ਹਾ ਦੇ ਨਾਮ ਲਿਖੇ ਨੇ ਨਾ ਵੀ ਉਹ ਕਿੱਥੋਂ ਆਇਆ ਐਡਿਨਬਰਗ ਤੋਂ ਕਿੱਥੋਂ ਹੁਣ ਆਪਾਂ ਦੇਖਣਾ ਵੀ ਇਹ ਬੰਦੇ ਨੇ ਇਹ ਬੰਦਿਆਂ ਦੇ ਨਾਮ ਬੋਲੂਗਾ ਵੀ ਆਹ ਬੰਦਾ ਐਡਿਨਬਰਗ ਦਾ ਹੈ ਆਹ ਬੰਦਾ ਨਿਊ ਕੈਸਲ ਦਾ ਹੈ ਮਤਲਬ ਪਹਿਲਾਂ ਆਪਾਂ ਜਗ੍ਹਾ ਦੇ ਨਾਮ ਲਿਖੇ ਸੀ ਹਰਪਾਲ ਭਾਈ ਹੁਣ ਆਪਾਂ ਰਜਿੰਦਰ ਮੈਮ ਲਿਖਾਂਗੇ ਬੰਦਿਆਂ ਦੇ ਨਾਮ ਕਿ ਕੌਣ ਕਿੱਥੋਂ ਹੈ ਕੋਈ ਗੋਲਡੀ ਹੈ ਕੋਈ ਕਿੱਥੋਂ ਹੈ ਕੋਈ ਇੱਧਰ ਦਾ ਹੈ ਕੋਈ ਉੱਧਰ ਦਾ ਦੇਖੋ ਕਿੱਥੋਂ ਦਾ ਚਲੋ ਜੀ ਇਹ फिर लास्ट आंसर भी मैच करवाऊंगा सारे दे ठीक है स्टार्ट कर रहे हैं देख लो ठीक है करिए प्ले खच के चेक Task 2. Where are they from? Task A. Look at the map of Britain. Please listen and write down people's names next to the place where they come from. 1. My name is Kevin Smith, Kevin, and I come from Edinburgh. Edinburgh is a very beautiful city. You're welcome to my city. 2. My name is Sue Jenkins. S-U-E, Sue. I come from Newcastle. 3. I'm Peter White, P-E-T-E-R, Peter, and I'm from Liverpool. Liverpool is one of Britain's major ports and has an important shipbuilding industry. 4. I'm Sally Green. S-A-L-L-Y, Sally, from Glasgow. 5. My name is Richard Lee, R-I-C-H-A-R-D, Richard, and I'm from Cardiff. 6. Mary Snow. M-A-R-Y, Mary. Tender. 7. Hi, I'm Steve Hansen, S-T-E-V-E, Steve. I come from Manchester University. Manchester is one of the large industrial centers as well. 8. Hello, I'm James Smith, J-A-M-E-S, James, from Belfast. Belfast is the capital of Northern Ireland. It's a beautiful city and is well known for its shipbuilding. 9. Hi, this is my friend Linda from Nottingham. She studies at Nottingham University. 10. Hello, nice to meet you. I'm Chris from Cambridge University. Exercise 3. ਚਲੋ ਜੀ ਆਪਾਂ ਕਰਦੇ ਹਾਂ ਵੀਰ ਜੀ ਹੁਣ ਆਨਸਰ ਮੈਚ ਮੈਨੂੰ ਲੱਗਦਾ ਕਿ ਦਿਮਾਗ ਤਾਂ ਹੋਣਾ ਚਾਹੀਦਾ ਸੈੱਟ ਹੈ ਚਲੋ ਜੀ ਦੇਖਦੇ ਹਾਂ ਕਿ ਤੁਹਾਨੂੰ ਕੈਨੇਡਾ ਬਾਜਾ ਮਾਰਦੀ ਹੈ ਜਾਂ ਨਹੀਂ ਮਾਰਦੀ ਹੈ ਚਲੋ ਕਰੀਏ ਮੈਚ ਤੇ ਲਾਸਟ ਤੇ ਆ ਕੇ ਦੇਖਦੇ ਹਾਂ ਤੁਸੀਂ ਆਨਸਰਸ ਆਪਣੇ ਦੱਸਿਓ ਵੀ ਤੁਹਾਡੇ ਕਿੰਨੇ ਠੀਕ ਆ ਕਿੰਨੇ ਗਲਤ ਆ ਤੇ ਵੀਰ ਜੀ ਜੇ ਮੈਚ ਕਰਨ ਦੀ ਗੱਲ ਕਰਦੇ ਆ ਸਭ ਤੋਂ ਪਹਿਲਾਂ ਜਿਹੜੇ ਮੈਂ ਤੁਹਾਨੂੰ ਅੱਖਰ ਦਿਖਾਏ ਸੀ ਜਿਹੜੇ ਅਲਫਾਬੈਟ ਲਿਖਣੇ ਸੀਗੇ ਉਹ ਇੱਥੋਂ ਨਹੀਂ ਇਹਦਾ ਬੀ ਦਾ ਪੁਆਇੰਟ ਹੈ ਇੱਥੋਂ ਨੇ ਅੱਖਰ ਸਟਾਰਟ ਮੈਚ ਕਰ ਲਓ ਆਪਣੇ PIFHJKOMRLWTUXSABE ਯੈਸ ਇੱਥੇ ਤੱਕ ਨੇ ਈ ਤੱਕ ਮਤਲਬ ਅਸੀਂ ਇਹ ਐਕਸਰਸਾਈਜ਼ ਨਹੀਂ ਕੀਤੀ ਜਿਹੜੇ 18 ਅੱਖਰ ਸੀ ਸਾਡੇ ਉਹ ਆ ਸੀਗੇ ਮੈਚ ਕਰ ਸਕਦੇ ਹੋ ਨੰਬਰ 1 ਤੇ PIFHJKOMRLWTUXSABE मतलब 18 नंबर तो ए हो गया अपने ठीक है अगे 10 ए सीगे BBC SOS WHO TUC ECM SDP ECE EEC IBA LEA मतलब 18 हो सी 10 क्वेश्चन आ सीगे ठीक है अपने को सीक्वेंस नेम्स प्लेसेस दे एडिनबर्ग स्पेलिंग चेक कर लो ग्लासगो एबरडीन डंडी कार्डिफ स्वेंसिया न्यूपोर्ट
Belfast, Manchester, Leeds, Sheffield, Leicester, Liverpool, Birmingham, Nottingham, Coventry, Bristol, Bradford, London ਤੇ ਬ੍ਰਾਈਟਨ। ਪਲੀਜ਼ ਸਪੈਲਿੰਗ ਚੰਗੀ ਤਰ੍ਹਾਂ ਚੈੱਕ ਕਰ ਲਓ। 20 ਨੰਬਰ ਸਾਡੇ ਇਹ ਸੀਗੇ। ਠੀਕ ਹੈ, ਸ਼ਾਬਾਸ਼, ਸਪੈਲਿੰਗ ਦੇਖ ਲਿਓ ਜੀ ਸਾਰੇ। ਠੀਕ ਹੈ, ਵੈਰੀ ਗੁੱਡ। ਉਮੀਦ ਹੈ ਅੱਛੇ ਤਰੀਕੇ ਨਾਲ ਸਿਆਣੇ ਬੱਚੇ ਬਣ ਕੇ ਚੈੱਕ ਕਰੋਗੇ। ਤੇ ਵੀਰ ਜੀ ਲਾਸਟ ਸਾਡੇ ਕੋਲ ਸੀ ਜਿਹੜਾ that was, ਹਾਂਜੀ ਉਹ ਸਾਡੇ ਕੋਲੇ ਆ ਸੀ। ਕਿਹੜੇ ਕਿਤੋਂ ਸੀਗੇ? ਕੈਵਿਨ ਸਮਿਥ ਹੈ ਪਹਿਲਾ, ਸੁਇਨ ਜੈਨਕਿੰਸ ਦੂਜਾ, ਪੀਟਰ ਵਾਈਟ ਤੀਜਾ, ਸੈਲੀ ਗ੍ਰੀਨ ਚੌਥਾ, ਰਿਚਰਡ ਲੀ ਪੰਜਵਾਂ, ਮੈਰੀ ਸਨੋ 6ਵਾਂ, ਸਟੀਵ ਹੈਂਸਨ 7ਵਾਂ, ਜੇਮਸ ਸਮਿਥ 8ਵਾਂ, ਲੀਂਡਾ 9ਵਾਂ ਤੇ ਕ੍ਰਿਸ 10ਵਾਂ। ਮਤਲਬ ਬੜਾ ਸਾਫ਼ ਹੈ ਕਿ 10 ਸਾਡੇ ਕੋਲ ਇਹ ਹੋ ਗਏ। ਮਤਲਬ ਜਿਹੜੇ ਟੋਟਲ ਸਾਡੇ ਨੰਬਰ ਨੇ ਬਾਈ ਜੀ ਉਹ ਆਣਗੇ 48 ਨੰਬਰਾਂ ਦਾ ਪੇਪਰ ਲੱਗਦਾ ਮੈਨੂੰ। 30 20 ਤੇ 30 40 58 58 ਤੇ ਤੁਸੀਂ ਦੇਖ ਲਓ ਤੁਹਾਡੇ 58 ਚੋਂ ਕਿੰਨੇ ਨੰਬਰ ਆਏ ਨੇ। ਤੇ ਤੁਸੀਂ ਸਾਰੇ ਜਾਣੀ ਆ, ਤੁਹਾਨੂੰ ਪਤਾ ਹੋ। ਤੁਸੀਂ ਇਹ ਦੇਖੋ ਕਿ ਲਿਸਨਿੰਗ ਦਾ ਇਹ ਇੱਕ ਬੜਾ ਡਿਫਰੈਂਟ ਤਰੀਕਾ ਹੈ ਜਿਹੜੇ ਬੱਚਿਆਂ ਨੂੰ ਲਿਸਨਿੰਗ ਨਹੀਂ ਆਉਂਦੀ, ਬਿਲਕੁਲ ਸਟਾਰਟਿੰਗ ਤੋਂ ਸਿਖਾਉਣ ਦਾ। ਦੈਟਸ ਇਟ।